ਕਹਿੰਦਾ ਹੈ ਕਿ ਦਾਤਾ ਸਾਹਿਬ ਦਾ ਮੇਲਾ ਲੰਘ ਗਿਆ, ਹੁਣ ਬੁੱਲੇ ਸ਼ਾਹ ਦਾ ਆਣਾ ਹੈ ਤੇ ਹਰ ਵੀਲਨ ਨੇ ਟਾਇਰ ਚੁੱਕ ਕੇ ਕਸੂਰ ਵੱਲ ਜਾਣਾ ਹੈ ਤੇ ਸਭ ਨੇ ਉਹਨੂੰ ਲੱਭਣਾ ਹੈ, ਪਰ ਉਹਨੇ ਕਿਸੇ ਨੂੰ ਨਜ਼ਰ ਨਹੀਂ ਆਣਾ ਹੈ। ਇੱਕ ਗੱਲ ਦਾ ਅਫਸੋਸ ਹੈ ਕਸੂਰ ਵਾਲਿਓ, 2022 ਤੋਂ ਬਾਅਦ ਕਾਲੀ ਟੋਪੀ ਤੇ ਨੀਲੀ ਸ਼ਰਟ ਵਾਲਾ ਸ਼ਾਹਨਵਾਜ਼ ਮੇਲੇ ਤੇ ਨਹੀਂ ਆਣਾ ਹੈ।